ਸੁਣਿਆ ਨਹੀਂ ਤੇ ਮੈਂ ਬਾਹਰ ਨਿਕਲਣ ਨੂੰ ਕਿਹਾ ਇੱਥੇ ਕੀ ਕਰਨ ਬੈਠ ਗਿਆ ਹੁਣ ਚੱਲ ਨਿਕਲ ਨਿਕਲ ਉਈ ਤੇ ਤੁਰ ਤੁਰ ਦਾ ਲੱਗ ਮੇਰੇ ਪੱਲੇ ਸੱਟ ਗਈ ਜੰਮ ਕੇ ਆਪਣੀ ਮਾਂ ਕੋ ਜਾ ਕੇ ਰੋ ਆਪ ਤਾਂ ਮਰ ਗਈ ਆ ਮੇਰੇ ਪੱਲੇ ਸੱਟ ਗਈ ਆ ਨਿਕਲ ਤੂੰ ਘਰੋਂ ਬਾਹਰ ਉਈ ਬਸ ਤੂੰ ਜਾ ਅੰਦਰ ਲੱਗਿਆ ਨਹੀਂ ਤੁਰ ਜਾ ਨਹੀਂ ਮੈਂ ਰੱਖ ਲਈ ਤੂੰ ਆਈ ਸਗਾ ਮੰਮੀ ਨੇ ਕੁੱਟਿਆ ਹਾਂ ਮਤਰੇਈ ਮਾਂ ਨੇ ਕੁੱਟਿਆ ਕਿਉਂ ਮੇਰੇ ਪਹਿਲਾਂ ਵਾਲੀ ਮੰਮੀ ਤਾਂ ਮਰ ਗਈ ਸੀਗੇ ਨਾ ਝਾੜੂ ਪੋਚਾ ਇਹਨਾਂ ਨੂੰ ਵਰਦੀ ਹੈ ਮਤਰੇਈ ਮੈਂ ਤੇ ਪਾਪਾ ਨਾਲ ਇੰਨਾ ਲੜਾਈ ਕਰਦੇ ਫਿਰ ਮੈਨੂੰ ਵੀ ਅੱਜ ਪਾਪਾ ਨੇ ਵੀ ਕੁੱਟਿਆ ਡੰਡਿਆਂ ਨਾਲ ਤੇ ਮੰਮੀ ਨੇ ਵੀ ਫਿਰ ਅੱਜ ਘਰੋਂ ਬਾਹਰ ਕੱਢਤਾ ਕਿਹੜਾ ਘਰ ਪੁੱਤਰ ਖਾਧਾ ਕੁਛ ਸਵੇਰ ਦਾ ਕੁਛ ਕਹਿ ਜੇ ਤੇਰਾ ਆਪਦਾ ਝੱਡੋ ਜਮਿਆ ਨੀ ਹੈਗਾ ਨਾ ਇਹਦਾ ਮਤਲਬ ਇਹਨੂੰ ਕੁੱਟ ਕੇ ਬਾਹਰ ਕੱਢੇ ਤੂੰ ਸੜਿਆ ਤੇਰਾ ਤਾਂ ਲੱਖ ਲਾਣਤਾ ਨੇ ਵਿਆਹ ਜ਼ਰੂਰ ਕਰਾ ਤਾ ਦੂਜਾ ਤੈਨੂੰ ਇਹਨੂੰ ਰੱਖਣਾ ਨਹੀਂ ਆਇਆ ਚੰਮਣ ਦਾ ਚਾਅ ਹੁੰਦਾ ਤੁਹਾਨੂੰ ਸਾਲੇ ਆਪਣੇ ਆਪ ਨੂੰ ਮਰਦ ਕਹਾਉਂਦੇ ਨੇ ਵੀ ਇਹਨੂੰ ਇਹਦਾ ਕੀ ਕਹਤਾ ਕੁਛ ਵੀ ਨਹੀਂ ਕਿਹਾ ਇਹਨੂੰ ਸਾਰਾ ਕੁਝ ਦਿੰਦਾ ਇਹਨੂੰ ਖਾਣ ਪੀਣ ਨੂੰ ਦੱਸ ਕੀ ਨਹੀਂ ਮਿਲਦਾ ਪੁੱਤ ਦੱਸ ਕੀ ਕਰ ਖਾਣ ਦਿੰਦੇ ਨੂੰ ਇਹ ਕੁੱਟਦੇ ਨੇ ਮਾਰਦੇ ਨੇ ਸਾਲੇ ਜਰਾਬਾਂ ਨਹੀਂ ਹੈਗੀਆਂ ਜਵਾਕ ਦੇ ਪਾਉਣ ਨੂੰ ਚੱਪਰੀਆਂ ਨਹੀਂ ਹੈਗੀਆਂ ਪਾਉਣ ਨੂੰ ਆਪ ਤੁਸੀਂ ਸਾਲੇ ਬੂਟ ਪਾਈ ਫਿਰਦੇ ਹੋ ਮਾੜੀ ਮੋਟੀ ਸ਼ਰਮ ਕਰ ਲਿਆ ਕਰ ਘਰੋਂ ਕੱਢਦਾ ਇਹਨੂੰ ਘਰੋਂ ਕੱਢ ਤੂੰ ਹੁਣ ਕੱਢ ਕੇ ਦਿਖਾ ਅਤੇ ਹੱਥ ਚੱਕੀ ਜੇ ਤੁਹਾਨੂੰ ਦੋਵਾਂ ਥਾਣੇ 'ਚ ਨਾ ਲਿਜਾ ਕੇ ਠੋਕਾ ਲਵਾਇਆ ਫਿਰ ਤੁਸੀਂ ਯਾਦ ਰੱਖੋਗੇ ਮੈਂ ਤਾਂ ਕਦੇ ਮਾਰਿਆ ਮੂਰਿਆ ਹੀ ਨਹੀਂ ਇਹਨੂੰ ਮਾਰਿਆ ਨਹੀਂ ਤੁਸੀਂ ਹੱਥ ਰਕਾ ਕੇ ਦਿਖਾਇਓ ਤੁਸੀਂ ਜਿਹਨੂੰ ਕੋਈ ਖਾਣ ਨੂੰ ਚੀਜ਼ ਅੱਜ ਤੋਂ ਬਾਅਦ ਨਾ ਮਿਲੀ ਜਿੰਨੀ ਤੇਰੇ ਨਾਲ ਜ਼ਮੀਨ ਹੁੰਦੀ ਹੈ ਨਾ ਕਿਹਨੂੰ ਕਾਨੂੰਨ ਗੋਲੀ ਮਾਰ ਮੈਂ ਕੌਣਾ ਕਾਨੂੰਨ ਪੜਿਆ ਹੈ ਮੇਰਾ ਸਭ ਜਾਣਦਾ ਮੈਂ ਦੋਵਾਂ ਦਾ ਪਿੰਡੀ ਫੋੜਾ ਤਾਂ ਚੁਕਾ ਦੂੰਗਾ ਮੈਂ ਸਾਰਾ ਨੂੰ ਖੁਸ਼ ਇਹਦੇ ਕਰਵਾ ਦੂੰਗਾ ਨਾ ਕਰਾਉਂਦਾ ਵਿਆਹ ਜੇ ਇਹਨੂੰ ਰੱਖਣਾ ਸੀ ਹੁਣ ਤੂੰ ਇਹਨੂੰ ਹੀ ਰੱਖ ਲਾ ਚਲੀ ਜਾਂਦੀ ਆ ਮੈਂ ਚੱਲ ਨਿਕਲ ਜਾ ਕੱਲ ਸੁਣ ਕੁੜੀਏ ਤੈਨੂੰ ਮੈਂ ਤੇ ਲੜਾਉਣ ਨਹੀਂ ਘਰੋਂ ਕੱਢਣ ਨਹੀਂ ਆਇਆ ਸੀਗਾ ਦੇਖ ਸ਼ਕਲ ਦੇਖ ਵੀ ਵਿਚਾਰੀ ਅਸੀਂ ਮਾਰ ਮਾਰੇ ਤਾਂ ਬੁਰਾ ਹਾਲ ਕੀਤਾ ਫਿਰ ਇਹਨੇ ਜੇ ਤੂੰ ਮਾਵਾਂ ਦਾ ਪਿਆਰ ਤਾਂ ਮੈਨੂੰ ਕਿਉਂ ਭੱਟ ਗਈ ਤੇ ਵੀਰੇ ਮੇਰਾ ਕਿਹੜਾ ਜੀ ਕਰਦਾ ਇਹਨੂੰ ਮਾਰਨ ਨੂੰ ਫਿਰ ਮਾਰਦੇ ਕਿਉਂ ਤੂੰ ਇਹਦੇ ਘਰੇ ਰਹਿਣ ਪਿੱਛੇ ਨਾ ਮੈਨੂੰ ਉਹਨੂੰ ਵੀ ਮਾਰਨਾ ਪੈਂਦਾ ਜੇ ਮੈਂ ਉਹਨੂੰ ਨਾ ਮਾਰੂੰਗੀ ਨਾ ਤਾਂ ਇਹਨੇ ਮੈਨੂੰ ਘਰੋਂ ਕੱਢਣਾ ਗੱਲ ਸੁਣ ਲੈ ਮੇਰੀ ਇੱਕ ਅੱਜ ਤੋਂ ਬਾਅਦ ਤਾਂ ਜਵਾਕ ਦੇ ਹੱਥ ਚੱਕਿਆ ਨਾ ਜੰਮਿਆ ਨਾ ਕਰੋ ਵਿਆਹ ਕਰਾਉਣ ਦਾ ਬੜਾ ਚਾਅ ਹੁੰਦਾ ਤੁਹਾਨੂੰ ਜਿਹੜੇ ਪਹਿਲਾਂ ਜੰਮੇ ਹੋਏ ਨੇ ਨਾ ਉਹਨਾਂ ਨੂੰ ਸਾਂਭ ਲਓ ਪਹਿਲਾਂ ਪਤਾ ਨੀ ਕਿੰਨੇ ਜਵਾਕ ਸੜਕਾਂ ਤੇ ਫਿਰਦੇ ਨੇ ਬਿਨਾਂ ਮਾਂ ਬਾਪ ਤੋਂ ਤੁਹਾਡੀਆਂ ਗਲਤੀਆਂ ਕਰਕੇ